ਇਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਆਸਾ ਮਹੱਲਾ ਪਹਿਲਾ ਚੌਪਦੇ ਘਰ ਦੂਜਾ ਸੁਣ ਵੱਡਾ ਆਖੈ ਸਭ ਕੋਈ ਕੇਵਡ ਵੱਡਾ ਅਠਾ ਹੋਈ ਕੀਮਤ ਪਾਏ ਨਾ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨਾ ਜਾਣੈ ਤੇਰਾ ਕੀ ਤਾ ਕੀ ਵਿਡਚੀ ਰਹਾਉ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤੇਲ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾਂ ਕੀਆਂ ਵਡਿਆਈਆਂ ਤੁਧ ਵਿਣ ਸਿੱਧੀ ਕਰਨ ਨਾ ਪਾਈਆਂ ਕਰਮ ਮਿਲੈ ਨਾਹੀ ਠਾਕ ਰਹਾਈਆਂ ਆਖਣ ਵਾਲਾ ਕਿਆ ਬੇਚਾਰਾ ਸਿਫਤੀ ਭਰੇ ਤੇਰੇ ਢੰਡਾਰਾ ਜਿਸ ਤੂੰ ਦੇਹ ਤਿਸੈ ਕਿਆ ਚਾਰਾ ਨਾਨਕ ਸੱਚ ਸਵਾਰਣਹਾਰਾ ਆਸਾ ਮਹੰਲਾ ਪਹਿਲਾ ਆਖਾਂ ਜੀਵਾ ਵਿਸਰੈ ਮਰ ਜਾਓ ਆਖਣ ਔਖਾ ਸਾਚਾ ਨਾਉ ਸਾਚੇ ਨਾਮ ਕੀ ਲਾਗੇ ਭੂਖ ਤਿਤ ਭੂਖੈ ਖਾਏ ਚਲਿਯੈ ਦੂਖ ਸੋ ਕਿਉ ਵਿਸਰੈ ਮੇਰੀ ਮਾਏ ਸਾਚਾ ਸਾਹਿਬ ਸੱਚ ਨਾਹਿ ਰਹਾਉ ਸਾਚੇ ਨਾਮ ਕੀ ਤਿਲ ਵਡਿਆਈ ਆਖ ਥਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੈ ਆਖਣ ਪਾਹੇ ਵੰਡਾਣਾ ਹੋਵੇ ਘਾੜ ਨਾ ਜਾਏ ਨਾ ਉਹ ਮਰੈ ਨਾ ਹੋਵੇ ਸੋਗ ਦਿੰਦਾ ਰਹੈ ਨਾ ਚੁਕੇ ਭੋਗ ਗੁਣ ਇਹੋ ਹੋਰ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵਡ ਆਪ ਤੇ ਵਡ ਤੇਰੀ ਦਾਤ ਜਿਨ ਦਿਨ ਕਰ ਕੈ ਕੀਤੀ ਰਾਤ ਖਸਮ ਵਿਸਾਰ ਹੈ ਤੇ ਕਮ ਜਾਤ ਨਾਨਕ ਨਾਵੇ ਬਾਜ ਸਨਾਤ ਆਸਾ ਮਹੱਲਾ ਪਹਿਲਾ ਜੇ ਦਰ ਮੰਗਤ ਊਕ ਕਰੇ ਮਹਿਲੀ ਖਸਮ ਸੁਣੇ ਭਾਵੇ ਧੀਰਕ ਭਾਵੇ ਧੱਕੇ ਏਕ ਵਡਾਈ ਦੇ ਜਾਣੋ ਜੋਤ ਨਾ ਪੁੱਛੋ ਜਾਤੀ ਆਗੇ ਜਾਤ ਨਾਹੀ ਰਹਾਉ ਆਪ ਕਰਾਏ ਆਪ ਕਰੇ ਆਪ ਉਲਾਮੇ ਚਿਤ ਤਰੇ ਜਾ ਤੂੰ ਕਰਨ ਹਾਰ ਕਰਤਾਰ ਕਿਆ ਮੁਹਤਾਜੀ ਕਿਆ ਸੰਸਾਰ ਆਪ ਉਪਾਏ ਆਪੇ ਦੇ ਆਪੇ ਦੁਰਮਤ ਮਨ ਹੈ ਕਰੇ ਗੁਰ ਪ੍ਰਸਾਦ ਵਸੈ ਮਨ ਆਏ ਦੁੱਖ ਹਨੇਰਾ ਵਿੱਚ ਹੋ ਜਾਏ ਸਾਚ ਪਿਆਰਾ ਆਪ ਕਰੇ ਅਵਰੀ ਕੋ ਸਾਚ ਨਾ ਦੇ ਜੇ ਕਿਸੈ ਦੇ ਵਖਾਣੈ ਨਾਨਕ ਆਗੈ ਕੂਸ਼ ਨਾ ਲੇ ਆਸਾ ਮਹੱਲਾ ਪਹਿਲਾ ਤਾਲ ਮੰਦੀਰੇ ਘਟ ਕੇ ਘਾਟ ਦੁਲਕ ਦੁਨੀਆ ਵਾਜ ਹੈ ਬਾਜ ਨਾਰਦ ਨਾ ਚੈ ਕਾਲ ਕਾ ਭਾਉ ਜਤੀ ਸਤੀ ਕਹਿ ਰਾ ਕਹਿ ਪਾਉ ਨਾਨਕ ਨਾਮ ਮਿਟਹੁ ਕੁਰਬਾਨ ਅੰਦੀ ਦੁਨੀਆ ਸਾਹਿਬ ਜਾਣ ਰਹਾਉ ਗੁਰੂ ਪਾਸ ਹੋ ਫਿਰ ਚੇਲਾ ਖਾਏ ਤਾਮ ਪ੍ਰੀਤ ਵਸੈ ਘਰ ਆਏ ਜੇ ਸੋ ਵਰਿਆ ਜੀਵਨ ਖਾਨ ਖਸਮ ਪਛਾਣੈ ਸੋ ਦਿਨ ਪਰਵਾਣ ਦਰਸਨ ਦੇਖਿਆ ਦਇਆ ਨਾ ਹੋਏ ਲੈ ਦਿੱਤੇ ਵਿਣ ਰਹਿ ਨਾ ਕੋਏ ਰਾਜਾ ਨਿਆਉ ਕਰੇ ਹੱਥ ਹੋਏ ਕਹ ਖੁਦਾਏ ਨਾ ਮੰਨੇ ਕੋਏ ਮਾਨਸ ਮੂਰਤ ਨਾਨਕ ਨਾਮ ਕਰਨੀ ਕੁੱਤਾ ਦਰ ਫੁਰਮਾਨ ਗੁਰ ਪ੍ਰਸਾਦ ਜਾਣੈ ਮਹਿਮਾਨ ਤਾਂ ਕਿਸ ਦਰਗਹ ਪਾਵੇ ਮਾਨ ਆਸਾ ਮਹਲਾ ਪਹਿਲਾ ਜੇਤਾ ਸ਼ਬਦ ਸੁਰਤ ਤੁਣ ਤੇ ਤੀ ਜੇਤਾ ਰੂਪ ਕਾਇਆ ਤੇਰੀ ਤੂੰ ਆਪੇ ਰਸਨਾ ਆਪੇ ਬਸਨਾ ਅਵਰਣਾ ਦੂਜਾ ਕਹੋ ਮਾਈ ਸਾਹਿਬ ਮੇਰਾ ਏਕੋ ਹੈ ਏਕੋ ਹੈ ਭਾਈ ਏਕੋ ਹੈ ਰਹਾਉ ਆਪੇ ਮਾਰੇ ਆਪੇ ਛੋੜੈ ਆਪੇ ਨਿਹਵੈ ਦੇ ਆਪੇ ਵੇਖੈ ਆਪੇ ਵਿਖਸੈ ਆਪੇ ਨਦਰ ਕਰੇ ਜੋ ਕਿਛ ਕਰਨਾ ਸੋ ਕਰ ਰਹਾ ਵਰਣਾ ਕਰਨਾ ਜਾਈ ਜੈਸਾ ਵਰਤੈ ਤੈ ਸੋ ਕਹੀਐ ਸਭ ਤੇਰੀ ਵਡਿਆਈ ਕਲ ਕਲਵਾਨੀ ਮਾਇਆ ਮਦ ਮੀਠਾ ਮਨ ਮਤ ਵਾਲਾ ਪੀਵਤ ਰਹਿ ਆਪੇ ਰੂਪ ਕਰੇ ਬਹੁ ਭੰਤੀ ਨਾਨਕ ਬਪੜਾ ਏਵ ਕਹੈ ਆਸਾ ਮਹੱਲਾ ਪਹਿਲਾ ਵਾਜਾ ਮਤ ਪਖਾ ਵਜ ਭਾਉ ਹੋਏ ਆਨੰਦ ਸਦਾ ਮਨ ਚਾਉ ਇਹਾ ਭਗਤ ਇਹੋ ਤਪਤਾਉ ਇਤ ਰੰਗ ਨੱਚ ਹੋ ਰਖ ਰਖ ਪਾਉ ਪੂਰੇ ਤਾਲ ਜਾਣਾ ਸਾਲਾਹਾ ਹੋਰ ਨੱਚਣਾ ਖੁਸ਼ੀਆ ਮਨਮਾਹਾ ਰਹਾਓ ਸਤ ਸੰਤੋਖ ਵਜਹਿ ਦੁਇ ਤਾਲ ਪੈਰੀ ਵਾਜਾ ਸਦਾ ਨਿਹਾਲ ਹਰਾਗਨਾਦ ਨਹੀਂ ਦੂਜਾ ਭਾਉ ਏ ਤਰੰਗ ਨੱਚ ਹੋ ਰਖ ਰਖ ਪਾਉ ਭਾਉ ਫੇਰੀ ਹੋਵੇ ਮਨਚੀਤ ਬਹੰਦਿਆਂ ਉੱਠਦਿਆਂ ਨੀਤਾ ਨੀਤ ਲੇਟਣ ਲੇਟ ਜਾਣਾ ਤਨ ਸਵਾਹ ਏ ਤਰੰਗ ਨੱਚ ਹੋ ਰਖ ਰਖ ਪਾਉ ਸਿੱਖ ਸਬਾਹ ਦੀ ਕਿਆ ਕਾ ਭਾਉ ਗੁਰਮੁਖ ਸੁਣਨਾ ਸਾਚਾ ਨਾਉ ਨਾਨਕ ਆਖਣ ਵੇਰਾ ਵੇਰ ਏਤ ਰੰਗ ਨੱਚ ਹੋ ਰੱਖ ਰੱਖ ਪੈਰ ਆਸਾ ਮਹੱਲਾ ਪਹਿਲਾ ਪਉਣ ਉਪਾਏ ਧਰੀ ਸਭ ਧਰਤੀ ਜਲ ਅਬਨੀ ਕਾ ਬੰਦ ਕੀਆ ਅੰਦਲੈ ਦਹਿ ਸਿਰ ਮੂंड ਕਟਾਇਆ ਰਾਵਣ ਮਾਰ ਕੇ ਆ ਵੱਡਾ ਭਇਆ ਕਿਆ ਉਮਾਂ ਤੇਰੀ ਆਖੀ ਜਾਏ ਤੂੰ ਸਰਬੇ ਪੂਰ ਰਹਿ ਆ ਲਿਬਲਾਏ ਰਹਾਉ ਜੀ ਉਪਾਏ ਜੁਗਤ ਹੱਥ ਕੀਨੀ ਕਾਲੀ ਨਥ ਦਾ ਵੱਡਾ ਭਇਆ ਕਿਸ ਕੋ ਪੁਰਖ ਜੋਰੂ ਕੌਣ ਕਹੀਐ ਸਰਬਨੰਤਰ ਰਵ ਰਹਿਆ ਨਾਲ ਕੁਟੰਬ ਸਾਥ ਵਰਦਾਤਾ ਬ੍ਰਹਮਾ ਪਾਲਣ ਸ੍ਰਿਸ਼ਟ ਗਿਆ ਆਗੈ ਅੰਤ ਨਾ ਪਾਇਓ ਤਾਕਾ ਕੰਸ ਛੇਦ ਕਿਆ ਵੱਡਾ ਭਇਆ ਰਤਨ ਉਪਾਏ ਧਰੇ ਖੀਰ ਮਥਿਆ ਹੋਰ ਪਖੜਾਏ ਜੇ ਅਸੀਂ ਕੀਆ ਕਹ ਨਾਨਕ ਛਪੈ ਕਿਉ ਛਪਿਆ ਏਕੀ ਏਕੀ ਵੰਡ ਦਿਆ ਆਸਾ ਮਹੱਲਾ ਪਹਿਲਾ ਕਰਮ ਕਰਤੂਤ ਬੇਲ ਬਿਸਥਾਰੀ RAM ਨਾਮ ਫਲ ਹੁਆ ਤਿਸ ਰੂਪ ਨਾਰੇਖ ਅਨਾਹਦ ਵਾਜੈ ਸ਼ਬਦ ਨਿਰੰજન ਕੀਆ ਕਰੇ ਵਖਿਆਣ ਜਾਣੈ ਜੇ ਕੋਈ ਅੰਮ੍ਰਿਤ ਪੀਵੈ ਸੋਈ ਰਹਾਉ ਜਿਨ ਪਿਆਸੇ ਮਸਤ ਭਏ ਹੈ ਟੂਟੇ ਬੰਧਨ 파ਹੇ ਜੋਤੀ ਜੋਤ ਸਮਾਨੀ ਪੀਤਰ ਤਾ ਛੋਡੇ ਮਾਇਆ ਕੇ ਲਾਹੇ ਸਰਬ ਜੋਤ ਰੂਪ ਤੇਰਾ ਦੇਖਿਆ ਸਗਲ ਪਵਣ ਤੇਰੀ ਮਾਇਆ ਅਰਾਰਾ ਰੂਪ ਨਿਰਾਲੰ ਬੈਠਾ ਨਦਰ ਕਰੇ ਵਿਚ ਸ਼ਾਇਆ ਬੀਨਾ ਸਬਦ ਵਜਾਵੇ ਜੋਗੀ ਦਰਸ਼ਨ ਰੂਪਾ ਪਾਰਾ ਸ਼ਬਦ ਅਨਾਹਦ ਸੋ ਸਹਰਾਤਾ ਨਾਨਕ ਕਹੇ ਵਿਚਾਰਾ ਆਸਾ ਮਹੱਲਾ ਪਹਿਲਾ ਮੈਂ ਗੁਰ ਗੱਲਾਂ ਕੇ ਸਿਰਪਾਰ ਗੱਲੀਆਂ ਗੱਲਾਂ ਸਿਰ ਜਨਹਾਰ ਖਾਣਾ ਪੀਣਾ ਹਸਣਾ ਬਾਦ ਜਬ ਲਗ ਹਿਰਦੈ ਨ ਆਵਹਿ ਯਾਦ ਤਉ ਪਰਵਾਹਾ ਕਿਹੀ ਕੀ ਆ ਕੀਜੈ ਜਨਮ ਜਨਮ ਕਿਛ ਲਈ ਜੀ ਲਈ ਜਾ ਰਹਾਉ ਮਾਨ ਕੀ ਮਤ ਮਤਾ ਗਲ ਮਤਾ ਜੋ ਕਿਸ ਬੋਲੀ ਐ ਸਭ ਖਤੋ ਖਤਾ ਕਿਆ ਮੋਹ ਲੈ ਕੀਚੈ ਅਰਦਾਸ ਪਾਪ ਪੁੰਨ ਦੋ ਸਾਖੀ ਪਾਸ ਜੈ ਸਾ ਤੂੰ ਕਰਹਿ ਤੈ ਸਾ ਕੋ ਹੋਏ ਤੁਝ ਬਿਨ ਦੂਜਾ ਨਹੀਂ ਕੋਏ ਜੇ ਹੀ ਤੂੰ ਮਤ ਦੇਹੇ ਤੇ ਹੀ ਕੋ ਪਾਵੈ ਤੁਦ ਆਪੇ ਭਾਵੈ ਤਿਵੈ ਚਲਾਵੈ ਰਾਗ ਰਤਨ ਪਰਿਆ ਪਰਵਾਰ ਤਿਸ ਵਿੱਚ ਉਪਜੈ ਅੰਮ੍ਰਿਤਸਾਰ ਨਾਨਕ ਕਰਤੇ ਕਾ ਇਹੋ ਧਨਵਾਲ ਜੇ ਕੋ ਬੂਝੈ ਇਹੋ ਵਿਚਾਰ ਆਸਾ ਮਹੱਲਾ ਪਹਿਲਾ ਕਰ ਕਿਰਪਾ ਆਪਣੇ ਘਰ ਆਇਆ ਤਾ ਮਿਲ ਸਖੀਆ ਕਾਜ ਰਚਾਇਆ ਖੇਲ ਦੇਖ ਮਨ ਅਨੰਦ ਭਇਆ ਸੋਹ ਵਿਆਹਣ ਆਇਆ ਗਾਵੋ ਗਾਵੋ ਕਾਮਣੀ ਬੇਬੇਕ ਵਿਚਾਰ ਹਮਰੇ ਘਰ ਆਇਆ ਜਗ ਜੀਵਨ ਪਤਾਰ ਰਹਾਉ ਗੁਰੂ ਦਵਾਰ ਹੈ ਹਮਰਾ ਵਿਆਹ ਜੇ ਹੋਆ ਜਾਂ ਸੋਹ ਮਿਲਿਆ ਤਾਂ ਜਾਣਿਆ ਤੇ ਹੋ ਲੋਕਾਂ ਮਹਿ ਸਬਦ ਰਵਿਆ ਹੈ ਆਪ ਗਿਆ ਮਨ ਮਾਨਿਆ ਆਪਣਾ ਕਾਰਜ ਆਪ ਸਵਾਰੇ ਹੋਰਨ ਕਾਰਜ ਨਾ ਹੋਈ ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ ਗੁਰਮੁਖ ਭੂਜੈ ਕੋਈ ਪੰਤ ਨਾਨਕ ਸਬਨਾ ਕਾ ਪਿਰ ਏਕੋ ਸੋਏ ਜਿਸ ਨੋ ਨਦਰ ਕਰੇ ਸਾ ਸੁਹਾਗਣ ਹੋਏ ਆਸਾ ਮਹਲਾ ਪਹਿਲਾ ਗ੍ਰਹਿ ਬਨ ਸੰਸਰ ਸਹਿਜ ਸੁਪਾਹਿ ਦੁਰਮਤ ਗਤ ਭਈ ਕੀਰਤ ਖਾਏ ਸਚ ਕਉੜੀ ਸਚਉ ਮੁਖ ਨਾਉ ਸਤ ਗੁਰ ਸੇਵ ਪਾਏ ਨਿਜ ਥਾਉ ਮਨ ਤੂਰੇ ਖਟ ਦਰਸ਼ਨ ਜਾਣ ਸਰਬ ਜੋਤ ਪੂਰਨ ਭਗਵਾਨ ਰਹਾਉ ਅਦਕ ਇਤਿਆਸ ਵੇਖ ਬਹੁ ਕਰੈ ਦੁਖ ਵਿਖਿਆ ਸੁਖ ਤਨ ਪਰ ਹਰੈ ਕਾਮ ਕ੍ਰੋਧ ਅੰਤਰ ਤਨਹਿਰੈ ਦੁਮਦਾ ਛੋੜ ਨਾਮ ਨਿਸਤਰੈ ਸਿਫਤ ਸਲਾਹਣ ਸਹਿਜ ਆਨੰਦ ਸਖਾ ਸੈਨ ਪ੍ਰੇਮ ਗੋਬਿੰਦ ਆਪੇ ਕਰੇ ਆਪੇ ਬਖਸਿੰਦ ਮਨ ਤਨ ਹਾਰ ਪਹਿ ਆਗੇ ਜਿੰਦ ਝੂਠ ਬੇਕਾਰ ਮਹਾ ਦੁਖ ਦੇਹ ਪੇਖ ਵਰਣ ਦੀ ਸਹਿ ਸਭ ਖੇਹੇ ਜੋ ਉਪਜੈ ਸੋ ਆਵੈ ਜਾਏ ਨਾਨਕ ਅਸਥਿਰ ਨਾਮ ਰਜਾਏ ਆਸਾ ਮਹੱਲਾ ਪਹਿਲਾ ਏਕੋ ਸਰਵਰ ਕਮਲ ਅਨੂਪ ਸਦਾ ਵਿਗਾਸੈ ਪਰਮਲ ਰੂਪ ਊ ਜਲ ਮੋਤੀ ਤੂ ਗਹਿ ਹੰਸ ਸਰਬ ਕਲਾ ਜਗਦੀਸ਼ ਅੰਸ ਜੋ ਦੀਸੈ ਸੋ ਉਪਜੈ ਬਿਨਸੈ ਬਿਨ ਜਲ ਸਰਵਰ ਕਮਲ ਨਾ ਦੀਸੈ ਰਹਾਉ ਬਿਰਲਾ ਬੂਜੈ ਪਾਵੇ ਭੇਦ ਸਾਖਾ ਤੀਨ ਕਹਿ ਨਿਕ ਬੇਦ 나ਗ ਬਿੰਦ ਕੀ ਸੁਰਤ ਸਮਾਏ ਸਤ ਗੁਰ ਸੇਵ ਪਰਮ ਪਦ ਪਾਏ ਮੁਕਤੋ ਰਾਤੋ ਰੰਗ ਰਹਾਤੋ ਰਾਜਨ ਰਾਜ ਸਦਾ ਬਿਗ ਸੰਤੋ ਜਿਸ ਤੂੰ ਰਖੈ ਕਿਰਪਾਤਾਰ ਬੂਡ ਉਪਾਹਣ ਕਰਹਿ ਤਾਰ ਤ੍ਰਿਪਮਣ ਮਹਿ ਜੋਤ ਤ੍ਰਿਪਮਣ ਮਹਿ ਜਾਣਿਆ ਉਲਟ ਭਈ ਘਰ ਘਰ ਮਹਿ ਆਣਿਆ ਇਹਨ ਸਭਗਤ ਕਰੇ ਨਿਵਲਾਹਿ ਨਾਨਕ ਤਿਨ ਕੈ ਲਾਗੈ ਪਾਏ ਆਸਾ ਮਹੱਲਾ ਪਹਿਲਾ ਗੁਰਮਤਿ ਸਾਚੀ ਹੁਜਤ ਦੂਰ ਬਹੁਤ ਸਿਆਣਪ ਲਾਗੈ ਤੂਰ ਲੋਕੀ ਮੈਲ ਮਿਟੈ ਸਚ ਨਾਏ ਗੁਰ ਪ੍ਰਸਾਦ ਰਹਿ ਲਿਵ ਲਾਏ ਹੈ ਹਜੂਰ ਹਾਜ਼ਰ ਅਰਦਾਸ ਦੁੱਖ ਸੁਖ ਸਾਚ ਕਰਤੇ ਪ੍ਰਪਾਸ ਰਹਾਉ ਕੂੜ ਕਮਾਵੇ ਆਵੇ ਜਾਵੇ ਕਹਿਣ ਕਥਨ ਵਾਰਾ ਨਹੀਂ ਆਵੇ ਕਿਆ ਦੇਖਾਂ ਸੂਝ ਬੂਝ ਨਾ ਪਾਵੇ ਬਿਨ ਨਾਵੇ ਮਨ ਤ੍ਰਿਕਤ ਨਾ ਆਵੇ ਜੋ ਜਨਮੇ ਸੇ ਰੋਗ ਵਿਆਪੇ ਹਉ ਮੈ ਮਾਇਆ ਦੁਖ ਸੰਤਾਪੇ ਸੇ ਜਨ ਬਾਚੇ ਜੋ ਪ੍ਰਭ ਰਾਖੇ ਸਤ ਗੁਰ ਸੇਵ ਅੰਮ੍ਰਿਤ ਰਸ ਚਾਖੇ ਚਲ ਤਉ ਮਨ ਰਾਖੈ ਅੰਮ੍ਰਿਤ ਚਾਖੈ ਸਤ ਗੁਰ ਸੇਵ ਅੰਮ੍ਰਿਤ ਸ਼ਬਦ ਪਾਖੈ ਸੱਚੈ ਸ਼ਬਦ ਮੁਕਤ ਗਤ ਪਾਏ ਨਾਨਕ ਵਿੱਚ ਹਉ ਆਪ ਗਵਾਏ ਆਸਾ ਮਹੱਲਾ ਪਹਿਲਾ ਜੋ تن ਕੀਆ ਸੋ ਸੱਚ ਥੀਆ ਅੰਮ੍ਰਿਤ ਨਾਮ ਸਤ ਗੁਰ ਦੀਆ ਹਿਰਦੈ ਨਾਮ ਨਾਹੀ ਮਨ ਭੰਗ ਅਣ ਦਿਨ ਨਾਲ ਪਿਆਰੇ ਸੰਗ ਹਰ ਜੀਉ ਰੱਖੋ ਆਪਣੀ ਸਰਣਾਈ ਗੁਰ ਪ੍ਰਸਾਦੀ ਹਰ ਰਸ ਪਾਇਆ ਨਾਮ ਪਦਾਰਥ ਨੌ ਨਿਦ ਪਾਈ ਰਹਾਉ ਕਰਮ ਧਰਮ ਸੱਚ ਸਾਚਾ ਨਾਹੋ ਤਾ ਕੈਸਾ ਬਲੇ ਹਾ ਰਹ ਜਾਓ ਜੋ ਹਰ ਰਾਤੇ ਸੇ ਜਨ ਪਰਵਾਣ ਤਨ ਕੀ ਸੰਗਤ ਪਰਮ ਨਿਧਾਨ ਹਰ ਵਾਰ ਜੇਨ ਪਾਇਆ ਧਨ ਨਾਰੀ ਹਰ ਸਿਮ ਰਾਤੀ ਸਬਦ ਵਿਚਾਰੀ ਆਪ ਤਰੈ ਸੰਗਤ ਕੁਲ ਤਾਰੈ ਸਤਿਗੁਰ ਸੇਵ ਤਤ ਵਿਚਾਰੈ ਹਮਰੀ ਜਾਤ ਪਤ ਸਚ ਨਾਉ ਕਰਮ ਧਰਮ ਸੰਜਮ ਸਤਿ ਭਾਉ ਨਾਨਕ ਬਖਸੇ ਪੂਛ ਨਾ ਹੋਏ ਦੂਜਾ ਮਿਟੇ ਏਕੋ ਸੋਏ ਆਸਾ ਮਹੱਲਾ ਪਹਿਲਾ ਇਕ ਆਵਹਿ ਇਕ ਜਾਵਹਿ ਆਈ ਇਕ ਹਰ ਰਾਤੇ ਰਹਹਿ ਸਮਾਈ ਇਕ ਤਰਨ ਗਗਣ ਮਹਿ ਠੌਰ ਨਾ ਪਾਵਹਿ ਸੇ ਕਰਮਹੀਣ ਹਰ ਨਾਮ ਨਾ ਧਿਆਵਹਿ ਗੁਰ ਪੂਰੇ ਤੇ ਗਤਮਿਤ ਪਾਈ ਇਹੋ ਸੰਸਾਰ ਵਿਖ ਵਤ ਅਤ ਪਹੋਦਲ ਗੁਰਸਬਦੀ ਹਰ ਪਾਰ ਲੰਘਾਈ ਰਹਾ ਆਓ ਜਿਨ ਕਉ ਆਪ ਲਏ ਪ੍ਰਭ ਮੇਲ ਤਿਨ ਕਉ ਕਾਲ ਨਾ ਸਾਕੇ ਪੇਲ ਗੁਰਮੁਖ ਨਿਰਮਲ ਰਹੈ ਪਿਆਰੇ ਜਿਉ ਜਲ ਅੰਭ ਉਪਰ ਕਮਲ ਡੇਰਾਰੇ ਬੁਰਾ ਪੜਾ ਕਹੋ ਕਿਸਨੂੰ ਕਹੀਏ ਦੀਸੈ ਬ੍ਰਹਮ ਗੁਰਮੁਖ ਸਚ ਲਈਏ ਅਕਤ ਕਤੋਂ ਗੁਰਮਤ ਵਿਚਾਰ ਮਿਲ ਗੁਰ ਸੰਗਤ ਪਾਵਾਂ ਪਾਰ ਸਾਸਤ ਬੇਦ ਸਿਮਰਤ ਬਹੁ ਭੇਦ 86 ਮੱਜਨ ਹਰ ਰਸ ਰੇਦ ਗੁਰਮੁਖ ਨਿਰਮਲ ਮੈਲ ਨਾ ਲਾਗੇ ਨਾਨਕ ਹਿਰਦੈ ਨਾਮ ਵੱਡੇ ਤੁਰ ਪਾਗੇ ਆਸਾ ਮਹਲਾ ਪਹਿਲਾ ਨੇਵ ਨੇਵ ਪਾਏ ਲਗੋ ਗੁਰ ਆਪਣੇ ਆਤਮ ਰਾਮ ਨਿਹਾਰਿਆ ਕਰਤ ਵਿਚਾਰ ਹਿਰਦੈ ਹਰ ਰਵਿਆ ਹਿਰਦੈ ਦੇਖ ਵਿਚਾਰਿਆ ਬੋਲੋ ਰਾਮ ਕਰੇ ਨਿਸਤਾਰਾ ਗੁਰ ਪ੍ਰਸਾਦ ਰਤਨ ਹਰ ਲਾਬੈ ਮਿਟੈ ਅਗਿਆਨ ਹੋਏ ਉਜਿਆਰਾ ਰਹਾਉ ਰਵਣੀ ਰਵੇ ਬੰਧ ਨਹੀਂ ਟੁੱਟੈ ਵਿੱਚ ਹਉ ਮੈਂ ਭਰਮ ਨਾ ਜਾਈ ਸਤ ਗੁਰ ਮਿਲੈ ਤਾ ਹਉ ਮੈਂ ਟੂਟੈ ਤਾ ਕੋ ਲੇ ਖੈ ਪਾਈ ਹਰ ਹਰ ਨਾਮ ਭਗਤ ਪ੍ਰਹਿ ਪ੍ਰੀਤਮ ਸੁਖ ਸਾਗਰ ਉਰਤਾਰੇ ਭਗਤ ਵੱਛਲ ਜਗ ਜੀਵਨ ਦਾਤਾ ਮਤ ਗੁਰ ਮਤ ਹਰ ਨਿ ਸਤਾਰੇ ਮਨ ਸਿਉ ਜੂਝ ਮਰੈ ਪ੍ਰਭ ਪਾਏ ਮਨ ਸਾ ਬਣਹਿ ਸਮਾਏ ਨਾਨਕ ਕਿਰਪਾ ਕਰੇ ਜਗ ਜੀਵਨ ਸਹਿਜ ਪਾਏ ਲੈ ਲਾਏ ਆਸਾ ਮਹੰਲਾ ਪਹਿਲਾ ਕਿਸ ਕੋ ਕਹ ਸੁਣਾਵਹਿ ਕਿਸ ਕੋ ਕਿਸ ਸਮਝਾਵਹਿ ਸਮਝ ਰਹੇ ਕਿਸੈ ਪੜਾਵਹਿ ਪੜ ਗੁਣ 부ਝੇ ਸਤਗੁਰ ਸ਼ਬਦ ਸੰਤੋਖ ਰਹੇ ਐਸਾ ਗੁਰਮਤ ਰਮਤ ਸਰੀਰਾ ਹਰ ਭਜ ਮੇਰੇ ਮਨ ਗਹਿਰ ਗੰਭੀਰਾ ਰਹਾਓ ਅਨੰਤ ਤਰੰਗ ਭਗਤ ਹਰ ਰੰਗਾ ਅਨ ਦਿਨ ਸੂਚੇ ਹਰ ਗੁਣ ਸੰਗਾ ਮਿਥਿਆ ਜਨਮ ਸਾਖਤ ਸੰਸਾਰਾ ਰਾਮ ਭਗਤ ਜਨ ਰਹੈ ਨਿਰਾਰਾ ਸੂਚੀ ਕਾਇਆ ਹਰ ਗੁਣ ਗਾਇਆ ਆਤਮ ਚੀਨ ਰਹਿ ਲਿਵ ਲਾਇਆ ਆਦ ਅਪਾਰ ਅਪਰੰਪਰ ਹੀਰਾ ਲਾਲ ਰਤਾ ਮੇਰਾ ਮਨ ਧੀਰਾ ਕਥਨੀ ਕਹਹਿ ਕਹਹਿ ਸੇ ਮੂਏ ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ ਸਭ जग ਦੇਖਿਆ ਮਾਇਆ ਛਾਇਆ ਨਾਨਕ ਗੁਰਮਤਿ ਨਾਮ ਤੇ ਆਇਆ ਆਸਾ ਮਹੱਲਾ ਪਹਿਲਾ ਤੇ ਤੁਕਾ ਕੋਈ ਭੀਖਕ ਭੀਖਿਆ ਖਾਏ ਕੋਈ ਰਾਜਾ ਰਹਿ ਆ ਸਮਾਏ ਕਿਸ ਹੀ ਮਾਨ ਕਿਸੈ અપਮਾਨ ਟਾਹੇ ਉਸਾਰੇ ਧਰੇ ਧਿਆਨ ਤੁਜ ਤੇ ਵੱਡਾ ਨਾਹੀ ਕੋਏ ਕਿਸ ਵੀ ਖਾਲੀ ਚੰਗਾ ਹੋਏ ਮੈਂ ਤਾਂ ਨਾਮ ਤੇਰਾ ਆਧਾਰ ਤੂੰ ਦਾਤਾ ਕਰਨ ਹਾਰ ਕਰਤਾਰ ਰਹਾਉ ਵਾਟ ਨਾ ਪਾਵੋ ਵਿਗਾ ਜਾਓ ਦਰਗਹ ਬੈਸਣ ਨਾਹੀ ਥਾਓ ਮਨ ਕਾ ਅੰਗੁਲਾ ਮਾਇਆ ਕਾ ਬੰਧ ਖੀਨ ਖਰਾਬ ਹੋਵੇ ਨਿਤ ਕੰਧ ਖਾਨ ਜੀਵਨ ਕੀ ਬਹੁਤੀ ਆਸ ਲੇਖੈ ਤੇਰਾ ਸਾਸ ਗਿਰਾਸ ਅਹਨਸ ਅੰਧਲੇ ਦੀਪਕ ਦੇਹ ਪੌਜਲ ਡੂਬਤ ਚਿੰਤ ਕਰੇ ਕਹ ਹੈ ਸੁਣ ਹੈ ਜੋ ਮਨ ਹੈ ਨਾਉ ਹੋਂ ਬਲਿਹਾਰੈ ਤਾਂ ਕਹਿ ਜਾਉ ਨਾਨਕ ਏ ਕਹ ਅਰਦਾਸ ਜਿਉ ਪਿੰਡ ਸਭ ਤੇਰਾ ਪਾਸ ਜਾਂ ਤੂੰ ਦੇਹ ਜਪੀ ਤੇਰਾ ਨਾਉ ਦਰਗਹਿ ਬੈਸਣ ਹੋਵੈ ਥਾਮ ਜਾਂ ਤੁਧ ਭਾਵੈ ਤਾਂ ਦੁਰਮਤ ਜਾਏ ਗਿਆਨ ਰਤਨ ਮਨ ਵਸੈ ਆਏ ਨਦਰ ਕਰੇ ਤਾਂ ਸਤਿਗੁਰ ਮਿਲਹਿ ਪ੍ਰਣਵਤ ਨਾਨਕ ਪੌਜਲ ਤਰੈ ਆਸਾ ਮਹਲਾ ਪਹਿਲਾ ਪੰਚ ਪਦੇ ਦੁੱਧ ਬਿਨ ਧੀਨ ਪੰਖ ਬਿਨ ਕੰਕੀ ਜਲ ਬਿਨ ਉਤਪੁਜ ਕਾਮ ਨਾਹੀ ਕਿਆ ਸੁਲਤਾਨ ਸਲਾਮ ਵਿਹੂਣਾ ਦੀ ਕੋਠੀ ਤੇਰਾ ਨਾਮ ਨਾਹੀ ਕੀ ਵਿਸਰਹਿ ਦੁਖ ਬਹੁਤਾ ਲਾਗੈ ਦੁਖ ਲਾਗੈ ਤੂੰ ਵਿਸਰਣਾਹੀ ਰਹਾ ਅੱਖੀ ਅੰਧ ਜੀਬ ਰਸ ਨਾਹੀ ਕੰਨੀ ਪਵਨ ਨਾ ਵਾਜੈ ਚਰਣੀ ਚਲੈ ਪਜੂਤਾ ਆਗੈ ਵਿਣ ਸੇਵਾ ਫਲ ਲਾਗੇ ਅਖਰ ਬਿਰਖ ਬਾਗ ਦੋਇ ਚੋਖੀ ਸਿੰਚਿਤ ਭਾਉ ਕਰਹੀ ਸਬਨਾ ਫਲ ਲਾਗੇ ਨਾਮ ਏਕੋ ਬਿਨ ਕਰਮਾ ਕੈਸੇ લેਹੀ ਜیتے ਜੀ ਤੇ ਤੇ ਸਭ ਤੇਰੇ ਵਿਣ ਸੇਵਾ ਫਲ ਕਿਸੈ ਨਾਹੀ ਦੁਖ ਸੁਖ ਭਾਣਾ ਤੇਰਾ ਹੋਵੈ ਵਿਣ ਨਾਵੈ ਜੀਉ ਰਹਿ ਨਾਹੀ ਮਤ ਵਿੱਚ ਮਰਨ ਜੀਵਨ ਹੋਰ ਕੈਸਾ ਜਾਂ ਜੀਵਾ ਤਾਂ ਜੁਗਤ ਨਾਹੀ ਕਹੈ ਨਾਨਕ ਜੀ ਵਾਲੇ ਜੀਆਂ ਜਹ ਭਾਵੇ ਤੈਰਾ ਤੂੰ ਹੀ ਆਸਾ ਮਹੱਲਾ ਪਹਿਲਾ ਕਾਇਆ ਬ੍ਰਹਮਾ ਮਨ ਹੈ ਧੂਤੀ ਗਿਆਨ ਜਨੈਉ ਧਿਆਨ ਉਸ ਪਾਤੀ ਹਰ ਨਾਮ ਜਸ ਜਾਚੋ ਨਾ ਹੋ ਗੁਰ ਪ੍ਰਸਾਦੀ ਬ੍ਰਹਮ ਸਭਾਉ ਪਾण्डे ਐਸਾ ਬ੍ਰह्म ਵਿਚਾਰ ਨਾਮੇ ਸੋਚ ਨਾਮੋ ਪੜੋ ਨਾਮੇ ਚਜ ਅਚਾਰ ਰਹਾਉ ਬਾਹਰ ਜਨੈਉ ਜਿ ਚਰਜੋਤ ਹੈ ਨਾਲ ਧੂਤੀ ਟਿਕਾ ਨਾਮ ਸੰਭਾਲ ਅਥਾ ਉਥਰ ਵੀ ਨਾਲ ਵਿਣ ਨਾਵੇ ਹੋਰ ਕਰਮ ਨਾ ਪਹਾਲ ਪੂਜਾ ਪ੍ਰੇਮ ਮਾਇਆ ਪਰਜਾਲ ਏਕੋ ਵੇਖੋ ਅਵਰ ਨਾ ਪਹਾਲ ਚੀਨਾ ਤਤ ਗਗਨ ਦਸ ਦਵਾਰ ਹਰ ਮੁਖ ਪਾਠ ਪੜੈ ਵਿਚਾਰ ਭੋਜਨ ਭਾਉ ਪਰਮ ਪਉ ਭਗ ਹੈ ਅਹਰਵਰਾ ਛਬ ਚੋਰ ਨਾ ਲਾਗੇ ਤਿਲ ਕੋਨ ਲਾਟ ਜਾਣਾ ਪ੍ਰਭ ਏਕ 부ਜੈ ਬ੍ਰਹਮ ਅੰਤਰ ਵਿਵੇਕ ਆਚਾਰੀ ਨਹੀਂ ਜੀਤਿਆ ਜਾਏ ਪਾਠ ਪੜ੍ਹੈ ਨਹੀਂ ਕੀਮਤ ਪਾਏ ਅਸ਼ਟ ਦਸੀ ਚੋਹ ਭੇਦ ਨਾ ਪਾਇਆ ਨਾਨਕ ਸਤਗੁਰ ਬ੍ਰਹਮ ਦੇ ਖਾਇਆ ਆਸਾ ਮਹੱਲਾ ਪਹਿਲਾ ਸੇਵਕ ਦਾਸ ਭਗਤ ਜਨ ਸੋਈ ਠਾਕੁਰ ਕਾ ਦਾਸ ਗੁਰਮੁਖ ਹੋਈ ਜਿਨ ਸਿਰਸਾ ਜੀ ਤਿਨ ਫਨ ਗੋਈ ਤਿਸ ਬਿਨ ਦੂਜਾ ਅਵਰਣਾ ਕੋਈ ਸਾਚ ਨਾਮ ਗੁਰ ਸਬਦ ਵਿਚਾਰ ਗੁਰਮੁਖ ਸਾਚੇ ਸਾਚੇ ਦਰਬਾਰ ਰਹਾਉ ਸੱਚਾ ਅਰਜ ਸੱਚੀ ਅਰਦਾਸ ਮਹਲੇ ਖਸਮ ਸੁਣੇ ਸਾਬਾਸ ਸਚੈ ਤਖਤ ਬੁਲਾਵੇ ਸੋਇ ਦੀ ਵੜਿਆਈ ਕਰੇ ਸੋ ਹੋਏ ਤੇਰਾ ਤਾਣ ਤੂ ਹੈ ਦੀਬਾਣ ਗੁਰ ਕਾ ਸਬਦ ਸਚ ਨਿਸ਼ਾਨ ਮੰਨੇ ਹੁਕਮ ਸੋ ਪ੍ਰਗਟ ਜਾਏ ਸਚ ਨਿਸ਼ਾਨ ਹਾਕ ਨਾ ਪਾਏ ਪੰਡਿਤ ਪੜ੍ਹਹਿ ਬਖਣ ਹੈ ਵੇਦ ਅੰਤਰ ਵਸਤ ਨਾ ਜਾਣਹਿ ਭੇਦ ਗੁਰ ਬਿਨ ਸੂਜੀ ਬੂਝ ਨਾ ਹੋਏ ਸਾਚਾ ਰਵ ਰਹਿਆ ਪ੍ਰਭ ਸੋਏ ਕਿਆ ਹਾਂ ਆਖਾਂ ਆਖ ਵਖਾਣੀ ਤੂੰ ਆਪੇ ਜਾਣ ਹੈ ਸਰਬ ਵਿਡਾਣੀ ਨਾਨਕ ਏਕੋ ਦਰ ਦੀ ਬਾਣ ਗੁਰਮੁਖ ਸਾਚ ਤਹਾਂ ਗੁਦਰਾਣ ਆਸਾ ਮਹੱਲਾ ਪਹਿਲਾ ਕਾਚੀ ਗਾਂਦਰ ਦੇਹ ਦੁਹੇਲੀ ਉਪਜੈ ਬਿੜਸਾ ਦੁਖ ਪਾਈ ਇਹੋ ਜਗ ਸਾਗਰ ਦੁਤਰ ਕਿਉ ਤਰੀਐ ਬਿਨ ਹਰ ਗੁਰ ਪਾਰ ਨਾ ਪਾਈ ਤੁਝ ਬਿਨ ਅਵਰ ਨਾ ਕੋਈ ਮੇਰੇ ਪਿਆਰੇ ਤੁਜ ਬਿਨ ਅਵਰ ਨ ਕੋਈ ਹਰੇ ਸਰਬੀ ਰੰਗੀ ਰੂਪੀ ਤੂੰ ਹੈ ਤਿਸ ਬਖਸੇ ਜਿਸ ਨਦਰ ਕਰੇ ਰਹਾਉ ਸਾਸ ਬੁਰੀ ਘਰ ਵਾਸ ਨ ਦੇਵੈ ਪਿਰ ਸਿਓ ਮਿਲਨ ਦੇ ਬੁਰੀ ਸਖੀ ਸਾਜਨੀ ਕੇ ਹਉ ਚਰਨ ਸਰੇਵਉ ਹਰ ਗੁਰ ਕਿਰਪਾ ਤੇ ਨਦਰ ਧਰੀ ਆਪ ਵਿਚਾਰ ਮਾਰ ਮਨ ਦੇਖਿਆ ਤੁਮ ਸਾ ਮੀਤ ਨਾ ਅਵਰ ਕੋਈ ਜਿਉ ਤੂੰ ਰਖਹਿ ਦਿਵਹਿ ਰਹਿਣਾ ਦੁਖ ਸੁਖ ਦੇਵਹਿ ਕਰਹਿ ਸੋਈ ਆਸਾ ਮਨਸਾ ਦੂ ਬਿਨਸਤ ਤ੍ਰਹਿ ਗੁਣ ਆਸਨ ਰਾਸ ਤਈ ਤੁਰਿਆ ਵਸਤਾ ਗੁਰਮੁਖ ਪਾਈਐ ਸੰਤ ਸਭਾ ਕੀ ਓਟ ਲਹੀ ਗਿਆਨ ਧਿਆਨ ਸਗਲੇ ਸਭ ਜਪ ਤਪ ਜਿਸ ਹਰ ਹਿਰਦੈ ਅਲਖ ਅਪੇਵਾ ਨਾਨਕ ਰਾਮ ਨਾਮ ਮਨ ਰਤਾ ਗੁਰਮਤਿ ਪਾਏ ਸਹਿਜ ਸੇਵਾ